ਜਸ ਪੰਜਾਬੀ ਦੇ ਸੂਝਵਾਨ ਦਰਸ਼ਕਾਂ ਦਾ ਅੱਜ ਦੇ ਮੁੱਦਾ ਪ੍ਰੋਗਰਾਮ ਦੇ ਵਿੱਚ ਨਿੱਘਾ ਸਵਾਗਤ ਹੈ। ਖਬਰਾਂ ਦੀ ਖਬਰ ਲਏ, ਸਭ ਦੀ ਖਬਰ ਲਏ, ਸਭ ਨੂੰ ਖਬਰ ਦੇ। ਵਾਪਰ ਰਹੀਆਂ ਘਟਨਾਵਾਂ, ਇਹ ਘਟਨਾ ਚੱਕਰ ਖਬਰਾਂ 'ਚ ਤਬਦੀਲ ਹੋ ਰਿਹਾ ਹੈ ਔਰ ਜਿਸ ਨੇ ਕੱਲ੍ਹ ਇਤਿਹਾਸ ਦਾ ਇੱਕ ਅਧਿਆਇ ਬਣ ਜਾਣਾ ਹੈ। ਇਹ ਅਹਿਮ ਘਟਨਾਵਾਂ ਜੋ ਸਾਡੇ ਆਲੇ ਦੁਆਲੇ ਵਾਪਰ ਰਹੀਆਂ ਹਨ, ਇਹ ਅਹਿਮੀਅਤ ਰੱਖਦੀਆਂ ਹਨ ਔਰ ਇਹਨਾਂ ਦੇ ਉੱਤੇ ਨਜ਼ਰਸਾਨੀ ਕਰਕੇ, ਇਹਨਾਂ ਦਾ ਵਿਸ਼ਲੇਸ਼ਣ ਕਰਕੇ ਅਸੀਂ ਭਵਿੱਖ ਲਈ ਆਪਣੀਆਂ ਪੈੜਾਂ ਤੈਅ ਕਰ ਸਕਦੇ ਹਾਂ। ਅੱਜ ਦੇ ਇਸ ਪ੍ਰੋਗਰਾਮ ਦੇ ਮੁਤਾਬਿਕ ਅਸੀਂ ਕੁਝ ਕੁ ਸੁਰਖੀਆਂ ਆਪ ਨਾਲ ਸਾਂਝੀਆਂ ਕਰਾਂਗੇ ਔਰ ਫਿਰ ਜੋ ਮੁੱਦਾ ਅੱਜ ਸਭ ਤੋਂ ਅਹਿਮ, ਜਿਸ ਨੇ ਸਾਰੇ ਦੇਸ਼ ਦੀ ਰਾਜਨੀਤੀ ਨੂੰ, ਰਾਜ ਔਰ ਨੀਤੀ ਔਰ ਨੀਯਤੀ ਤਿੰਨਾਂ ਚੀਜ਼ਾਂ ਨੂੰ ਜਿਸ ਨੇ ਪ੍ਰਭਾਵਿਤ ਕੀਤਾ ਹੈ, ਸਾਰੀਆਂ ਪਾਰਟੀਆਂ ਉਸ ਵਿੱਚ ਸ਼ਾਮਿਲ ਹਨ, ਉਹਨਾਂ ਦੇ ਉੱਤੇ ਇਸ ਦਾ ਬੜਾ ਡੂੰਘਾ ਅਸਰ ਪੈ ਰਿਹਾ ਹੈ, ਉਹ ਹੈ ਭ੍ਰਿਸ਼ਟਾਚਾਰ ਦਾ ਮੁੱਦਾ। ਉਸ ਦੇ ਲਈ ਕਾਫੀ ਚਿਰ ਤੋਂ ਇਹ ਕੋਸ਼ਿਸ਼ ਸੀ, ਇਹ ਇੱਕ ਐਸਾ ਬਿੱਲ ਲਿਆਂਦਾ ਜਾਏ, ਐਸਾ ਕਾਨੂੰਨ ਬਣਾਇਆ ਜਾਏ ਜਿਸ ਦੇ ਵਿੱਚ ਸਾਰੇ ਦੇ ਸਾਰੇ ਮੰਤਰੀ ਸਣੇ ਪ੍ਰਧਾਨ ਮੰਤਰੀ ਦੇ ਵੀ ਉਸ ਵਿੱਚ ਸ਼ਾਮਿਲ ਕੀਤੇ ਜਾਣ ਔਰ ਉਹਨਾਂ ਦੇ ਉੱਤੇ ਵੀ ਐਕਟ ਦੇ ਵਿੱਚ ਕਾਰਵਾਈ ਕੀਤੀ ਜਾ ਸਕੇ। ਪਰ ਸਰਕਾਰ ਉਸ ਲਈ ਮੰਨ ਨਹੀਂ ਸੀ ਰਹੀ ਅਤੇ ਅੱਜ ਬਿੱਲ ਪੇਸ਼ ਹੋ ਗਿਆ। ਉਸ ਦੇ ਬਾਰੇ ਅਸੀਂ ਗੱਲ ਕਰਾਂਗੇ ਜਿਹੜੇ ਇਸ ਮੁੱਦੇ ਦੇ ਨਾਲ ਨਿੱਜੀ ਤੌਰ ਦੇ ਉੱਤੇ, ਜਾਤੀ ਤੌਰ 'ਤੇ ਜੁੜੇ ਹਨ। ਕੋਸ਼ਿਸ਼ ਹੋਏਗੀ ਉਹਨਾਂ ਨੂੰ ਅਸੀਂ ਲਾਈਨ ਦੇ ਉੱਤੇ ਲੈ ਕੇ ਉਹਨਾਂ ਨਾਲ ਗੱਲਬਾਤ ਕਰ ਸਕੀਏ। ਮਗਰ ਸ਼ੁਰੂਆਤ ਜਿਹੜੀ ਹੈ ਉਹ ਅਸੀਂ ਕਰਾਂਗੇ ਕੁਛ ਸੁਰਖੀਆਂ ਨਾਲ ਔਰ ਆਖਰ ਜੋ ਹੈ ਇਸ ਪ੍ਰੋਗਰਾਮ ਦਾ ਉਹ ਹੋਏਗਾ ਤੁਹਾਡੇ ਵਿਚਾਰਾਂ ਦੇ ਨਾਲ ਜਿਹੜੇ ਅਹਿਮੀਅਤ ਰੱਖਦੇ ਹਨ। ਜਿਹੜੀਆਂ ਸੁਰਖੀਆਂ ਬਹੁਤ ਅਹਿਮੀਅਤ ਰੱਖਦੀਆਂ ਹਨ ਉਹ ਹਨ, ਜਿਵੇਂ ਕੱਲ੍ਹ ਦੇ ਅਸੀਂ ਮੁੱਦੇ ਦੇ ਵਿੱਚ ਗੱਲ ਕੀਤੀ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਧਨ ਦੀ ਦੁਰਵਰਤੋਂ, ਨਸ਼ਿਆਂ ਦਾ ਵਰਤੋਂ ਅਤੇ ਹੋਰ ਇਸ ਤਰੀਕੇ ਦੇ ਸਾਧਨ, ਗਲਤ ਸਾਧਨ ਵਰਤੇ ਜਾਣ। ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਨੇ ਵੀ ਅਕਾਲ ਤਖਤ ਸਾਹਿਬ ਵੱਲੋਂ ਇਹ ਬਿਆਨ ਆਇਆ ਹੈ ਕਿ ਇਸ ਗੱਲ ਨੂੰ ਯਕੀਨੀ ਬਣਾਇਆ ਜਾਏ ਕਿ ਜਿਹੜੇ ਵੀ ਉਮੀਦਵਾਰ ਚੋਣਾਂ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਹਨ ਉਹ ਤਿਆਰ ਬਰ ਤਿਆਰ ਅੰਮ੍ਰਿਤਧਾਰੀ ਹੋਣ ਔਰ ਜੀਵਨ ਵਾਲੇ ਹੋਣ। ਪਾਰਟੀਆਂ ਨੂੰ ਵੀ ਚਾਹੀਦਾ ਹੈ ਉਹਨਾਂ ਨੂੰ ਹੀ ਨਾਮਜ਼ਦ ਕਰਨ। 4 ਤਾਰੀਖ ਤੋਂ ਲੈ ਕੇ 11 ਤਾਰੀਖ ਤੱਕ ਇਹ ਜੋ ਨਾਮਜ਼ਦਗੀ ਦੇ ਪਰਚੇ ਦਾਖਲ ਹੋਣੇ ਹਨ, ਉਹਨਾਂ ਨੇ ਉਚੇਚੇ ਤੌਰ ਦੇ ਉੱਤੇ ਕਿਹਾ ਹੈ ਕਿ ਕਿਸੇ ਕਿਸਮ ਦਾ ਨਸ਼ਾ ਵਰਤਣ ਵਾਲੇ ਨੂੰ ਬਿਲਕੁਲ ਜਗ੍ਹਾ ਨਹੀਂ ਦਿੱਤੀ ਜਾਏ, ਆਸ ਕੀਤੀ ਜਾਏ। ਕਾਨੂੰਨ ਦੇ ਵਿੱਚ ਤਾਂ ਇਹ ਵਿਧਾਨ ਹੈ ਹੀ ਸੀ, ਪਰ ਕਾਨੂੰਨ ਦੀ ਆਪਣੀ ਸਮਰੱਥਾ ਹੈ, ਕਾਨੂੰਨ ਦੀਆਂ ਆਪਣੀਆਂ ਹੱਦਾਂ ਹੁੰਦੀਆਂ ਹਨ। ਧਾਰਮਿਕ ਤੌਰ ਦੇ ਉੱਤੇ ਵੀ ਹੁਣ ਜਿਹੜਾ ਆਦੇਸ਼ ਆਇਆ ਹੈ, ਆਸ ਕੀਤੀ ਜਾਏ ਕਿ ਪਾਰਟੀਆਂ ਘੱਟੋ ਘੱਟ ਇਸ ਦਾ ਸਤਿਕਾਰ ਜ਼ਰੂਰ ਕਰਨਗੀਆਂ। ਅਗਲੀ ਖਬਰ, ਸ਼੍ਰੀਮਤੀ ਸੋਨੀਆ ਗਾਂਧੀ ਜਿਹੜੇ ਕਿ ਕਾਂਗਰਸ ਦੇ ਪ੍ਰਧਾਨ ਵੀ ਹਨ, ਚੇਅਰਪਰਸਨ ਹਨ, ਉਹਨਾਂ ਨੂੰ ਅਚਾਨਕ ਸਰਜਰੀ ਲਈ ਨਿਊਯਾਰਕ ਦੇ ਸਲੋਨ ਕੈਟਰਿੰਗ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ ਔਰ ਉਹਨਾਂ ਦਾ ਆਪਰੇਸ਼ਨ ਹੋਇਆ ਹੈ। ਇਹ ਅਚਾਨਕ ਹੀ ਉਹਨਾਂ ਨੂੰ ਤਕਲੀਫ ਹੋਈ। 64 ਸਾਲਾ ਸ਼੍ਰੀਮਤੀ ਸੋਨੀਆ ਗਾਂਧੀ ਅਚਾਨਕ ਅਮਰੀਕਾ ਪਹੁੰਚੇ ਔਰ ਉਸਦਾ ਕਾਰਨ ਇੱਥੇ ਆਪਰੇਸ਼ਨ ਕਰਾਉਣ ਦਾ ਪਾਰਟੀ ਵੱਲੋਂ ਦੱਸਿਆ ਗਿਆ ਕਿ ਜੇਕਰ ਉਹ ਹਿੰਦੁਸਤਾਨ ਵਿੱਚ, ਦਿੱਲੀ ਜਾਂ ਕਿਸੇ ਹੋਰ ਥਾਂ 'ਤੇ ਕਰਾਉਂਦੇ ਤਾਂ ਕਾਫੀ ਮਿਲਣ ਵਾਲੇ ਉਹਨਾਂ ਦਾ ਤਾਂਤਾ ਲੱਗਣਾ ਸੀ। ਇਸ ਚੀਜ਼ ਨੂੰ ਦੂਰ ਕਰਨ ਲਈ ਉਹ ਇੱਥੇ ਅਮਰੀਕਾ ਦੇ ਵਿੱਚ ਆਏ ਹਨ। ਇਸ ਦੌਰਾਨ
ਚਾਰ ਬੰਦਿਆਂ ਦੀ ਇੱਕ ਟੀਮ ਬਣਾਈ ਗਈ ਹੈ ਜਿਹੜੇ ਕਿ ਉਹ ਪਿੱਛੇ ਕੰਮਕਾਜ ਦੇਖਣਗੇ ਪਾਰਟੀ ਦਾ, ਜਿਨ੍ਹਾਂ ਵਿੱਚ ਰਾਹੁਲ ਗਾਂਧੀ ਵੀ ਸ਼ਾਮਿਲ ਹਨ। ਉਹਨਾਂ ਚਾਰ ਵਿਅਕਤੀਆਂ ਵਿੱਚ ਉਹ ਹੌਲੇ ਹੌਲੇ ਸਹਿਜੇ ਸਹਿਜੇ ਜੋ ਤੁਰਾ ਹੈ ਪਾਵਰ ਦਾ ਉਸਦੇ ਨੇੜੇ ਹੁੰਦੇ ਜਾ ਰਹੇ ਹਨ। ਤੀਸਰੀ ਸੁਰਖੀ ਹੈ ਜਿਸ ਵਿਅਕਤੀ ਨੇ ਗੁਰੂ ਗ੍ਰੰਥ ਸਾਹਿਬ ਵਿਸ਼ਵ ਯੂਨੀਵਰਸਿਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜੋ ਕਿ ਪਿਛਲੇ ਸੋਮਵਾਰ ਨੂੰ ਹੀ ਜਿਸ ਦਾ ਉਦਘਾਟਨ ਕੀਤਾ ਗਿਆ ਸੀ, ਔਰ ਜਸਬੀਰ ਸਿੰਘ ਆਹਲੂਵਾਲੀਆ ਜਿਸ ਦੇ ਵਾਈਸ ਚਾਂਸਲਰ ਬਣਾਏ ਗਏ ਸਨ, ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਔਰ ਜਿਨ੍ਹਾਂ ਦੀ ਹਾਲਤ ਅਜੇ ਵੀ ਨਾਜ਼ੁਕ ਹੈ। ਪਰ ਇਸ ਦੋਸ਼ ਵਿੱਚ 48 ਸਾਲਾ ਜੋਰਾ ਸਿੰਘ ਸੰਗਰੂਰ ਦੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ ਉਸ 'ਤੇ ਇਲਜ਼ਾਮ ਹੈ ਕਿ ਉਸਨੇ ਆਪਣੇ 32 ਬੋਰ ਦੇ ਲਾਇਸੈਂਸੀ ਰਿਵਾਲਵਰ ਦੇ ਨਾਲ ਹੀ ਉਹਨਾਂ ਦੇ ਉੱਤੇ ਗੋਲੀ ਚਲਾਈ ਸੀ, ਔਰ ਜਿਸ ਦਾ ਕਾਰਨ ਉਸਨੇ ਦੱਸਿਆ ਕਿ VC ਸਾਹਿਬ ਨੇ ਮੇਰੀ ਗੱਲ ਨਹੀਂ ਸੁਣੀ ਔਰ ਬਲਕਿ ਮੈਨੂੰ ਬੇਇੱਜ਼ਤ ਵੀ ਕੀਤਾ। ਸੋ ਇਹ ਇੱਕ ਸੁਰਖੀ ਸੀ। ਇੱਕ ਹੋਰ ਸੁਰਖੀ, ਆਮ ਤੌਰ ਦੇ ਉੱਤੇ ਸਰਕਾਰ ਵੱਲੋਂ ਜਾਂ ਹਰ ਇੱਕ ਵੱਲੋਂ ਜਦੋਂ ਵੀ ਕੋਈ ਅੱਤਵਾਦ ਦੀ ਘਟਨਾ ਹੁੰਦੀ ਸੀ ਤਾਂ ਇਹ ਕਿਹਾ ਜਾਂਦਾ ਸੀ, ਉਂਗਲ ਹਮੇਸ਼ਾ ਗੁਆਂਢੀ ਮੁਲਕ ਵੱਲ ਚੁੱਕ ਦਿੱਤੀ ਜਾਂਦੀ ਸੀ, ਔਰ ਪੁਰਾਣੀ ਗੱਲ ਸੀ ਐਮਰਜੈਂਸੀ ਵੇਲੇ ਤੋਂ ਲੈ ਕੇ ਬਾਅਦ ਤੱਕ ਜਿੰਨੀਆਂ ਵੀ ਮੁਸੀਬਤਾਂ ਹਨ, ਜਿਹੜੀਆਂ ਵੀ ਦਿੱਕਤਾਂ ਹਨ, ਉਸ ਦਾ ਇਸ਼ਾਰਾ ਕੀਤਾ ਜਾਂਦਾ ਸੀ ਵਿਦੇਸ਼ੀ ਹੱਥ ਹੈ, ਜਿਸ ਨੂੰ ਪੰਡਣਾ ਹੋਏ, ਜਿਸ ਨੂੰ ਕੁੱਟਣਾ ਹੋਏ, ਉਸ ਨੂੰ ਵਿਦੇਸ਼ੀ ਹੱਥ ਕਹਿ ਕੇ ਉਸਦੇ ਉੱਤੇ ਕਾਰਵਾਈ ਕੀਤੀ ਜਾਂਦੀ ਸੀ। ਹੁਣ ਭਾਰਤ ਦੇ ਗ੍ਰਹਿ ਮੰਤਰੀ ਪੀ ਚਿਦੰਬਰਮ ਨੇ ਬਹੁਤ ਹੀ ਸਪਸ਼ਟ ਲਫਜ਼ਾਂ ਦੇ ਵਿੱਚ ਇਹ ਕਿਹਾ ਹੈ ਕਿ ਹੁਣ ਹੋਮ ਗਰੋਨ ਟੈਰਰਿਜ਼ਮ ਜਿਹੜਾ ਹੈ ਇਹ ਸਾਡੀ ਆਪਣੀ ਉਪਜ ਹੈ, ਔਰ ਆ ਘਰ ਦੇ ਅੰਦਰ ਹੀ ਇਹ ਜਿਹੜਾ ਤਿਆਰ ਹੋ ਰਿਹਾ ਹੈ, ਔਰ ਇਸ ਦੇ ਉੱਤੇ ਵੀ ਕਾਬੂ ਕਰਨ ਦੀ ਲੋੜ ਹੈ। ਇਹ ਇੱਕ ਨਵੀਂ ਤਬਦੀਲੀ ਹੈ ਜਿਹੜੀ ਕਿ ਸਰਕਾਰ ਵੱਲੋਂ ਕੇਵਲ ਇੱਕ ਦਿਸ਼ਾ ਵੱਲ ਨਾ ਦੇਖ ਕੇ ਹਰ ਪਾਸੇ ਉਸਨੂੰ ਦੇਖਣ ਦੀ ਕੋਸ਼ਿਸ਼ ਹੈ। ਤੀਸਰੀ ਚੀਜ਼ ਇੱਕ ਛੋਟੀ ਜਿਹੀ ਸੁਰਖੀ ਹੈ ਪਰ ਦਿਲਚਸਪ ਹੈ। ਲੁਧਿਆਣਾ ਸ਼ਹਿਰ ਸਾਈਕਲਾਂ ਦਾ ਸ਼ਹਿਰ ਹੈ, ਸਾਈਕਲ ਇੰਡਸਟਰੀ ਹੈ, ਪਰ ਸਾਈਕਲ ਕੇਵਲ ਗਰੀਬ ਆਦਮੀ ਦੀ ਸਵਾਰੀ ਤੱਕ ਹੋ ਕੇ ਸੀਮਤ ਰਹਿ ਗਿਆ। ਟਾਈਮਸ ਆਫ ਇੰਡੀਆ ਅਖਬਾਰ ਗਰੁੱਪ ਨੇ, ਸਮੂਹ ਨੇ ਕੋਸ਼ਿਸ਼ ਕੀਤੀ ਕਿ ਵੱਡੇ ਬੰਦੇ ਅਗਰ ਇਹ ਪਹਿਲ ਕਰਨ, ਉਹ ਸਾਈਕਲਾਂ ਚਲਾਉਣ ਤਾਂ ਹੋ ਸਕਦਾ ਹੈ ਇਸ ਦੇ ਨਾਲ ਕੁਛ ਜਾਗਰੂਕਤਾ ਆਏ ਔਰ ਲੋਕਾਂ ਦੇ ਵਰਤਾਰੇ ਵਿੱਚ ਕੁਛ ਤਬਦੀਲੀ ਆਏ। ਦੋ ਨਾਮੀ ਡਾਕਟਰ ਜਿਹੜੇ ਜੋੜੇ, ਉਹਨਾਂ ਦੋਨਾਂ ਨੇ ਸਾਈਕਲ ਚਲਾਉਣਾ ਆਰੰਭਿਆ ਹੈ। ਹਾਲਾਂ ਉਹਨਾਂ ਕੋਲ ਚਾਰ ਚਾਰ ਕਾਰਾਂ ਹਨ, ਖੜ੍ਹੀ ਕਰਨ ਦੀ ਜਗ੍ਹਾ ਹੈ, ਪਰ ਉਹਨਾਂ ਨੇ ਸਧਾਰਨ ਸਾਈਕਲਾਂ ਲੈ ਕੇ ਉਹਨਾਂ ਨੇ ਚਲਾਉਣੀਆਂ ਸ਼ੁਰੂ ਕੀਤੀਆਂ ਹਨ ਆਪਣੇ ਕੰਮ ਕਾਜ ਲਈ। ਔਰ ਉਹ ਕਹਿੰਦੇ ਹਨ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਹੁਣ ਜਦੋਂ ਮੈਂ ਆਉਂਦਾ ਹਾਂ ਅਤੇ ਘੰਟੀ ਜਦੋਂ ਸਾਈਕਲ ਦੀ ਵੱਜਦੀ ਹੈ ਮੈਨੂੰ ਆਪਣਾ ਪੁਰਾਣਾ ਸਮਾਂ ਯਾਦ ਆ ਜਾਂਦਾ ਹੈ। ਸੋ ਇਹ ਸੁਰਖੀਆਂ ਸਨ। ਅਸੀਂ ਹੁਣ ਆਪਣੇ ਮੁੱਖ ਮੁੱਦੇ ਵੱਲ ਜ਼ਰੂਰ ਗੱਲਬਾਤ ਕਰਾਂਗੇ ਪਰ ਇੱਕ ਵਕਫੇ ਦੇ ਬਾਅਦ। ਜਸ ਪੰਜਾਬੀ ਦੇ ਸੂਝਵਾਨ ਦਰਸ਼ਕਾਂ ਦਾ ਵਕਫੇ ਦੇ ਬਾਅਦ ਨਿੱਘਾ ਸਵਾਗਤ ਹੈ। ਅਸੀਂ ਜਿਹੜਾ ਮੁੱਦਾ ਅੱਜ ਦਾ ਹੈ ਉਹ ਹੈ ਲੋਕਪਾਲ ਬਿੱਲ। ਦਰਅਸਲ ਕਰਪਸ਼ਨ, ਵੱਡੀ ਬਰਾਈਬਰੀ, ਭ੍ਰਿਸ਼ਟਾਚਾਰ, ਇਹ ਸਾਰੀਆਂ ਹੱਦ ਬੰਨੇ ਤੋੜ ਕੇ ਇੱਕ ਨਾਸੂਰ ਦੀ ਤਰ੍ਹਾਂ ਸਾਰੇ ਦੇਸ਼ ਦੇ ਸਾਰੇ ਹੀ ਸਰੀਰ ਦੇ ਵਿੱਚ ਫੈਲ ਚੁੱਕਾ ਹੈ ਔਰ ਲੱਗਦਾ ਹੈ ਕਿ ਇਹ ਲਾ ਇਲਾਜ ਹੈ। ਜੇਕਰ ਭ੍ਰਿਸ਼ਟਾਚਾਰ ਥੱਲੇ ਤੋਂ ਉੱਤੇ ਜਾ ਰਿਹਾ ਹੋਏ ਤਾਂ ਕਿਸੇ ਵੀ ਪੱਧਰ ਦੇ ਉੱਤੇ ਇਸ ਨੂੰ ਰੋਕਿਆ ਜਾ ਸਕਦਾ ਹੈ, ਕਿਸੇ ਵੀ ਪੱਧਰ ਦੇ ਉੱਤੇ ਇਸ ਨੂੰ ਸਮਾਪਤ ਕੀਤਾ ਜਾ ਸਕਦਾ ਹੈ,
ਇਸ ਨੂੰ ਕਾਬੂ ਕੀਤਾ ਜਾ ਸਕਦਾ ਹੈ। ਪਰ ਜੇਕਰ ਇਹ ਵਰਤਾਰਾ ਉੱਤਿਓਂ ਥੱਲੇ ਤੁਰਨਾ ਸ਼ੁਰੂ ਹੋ ਜਾਏ ਤਾਂ ਫਿਰ ਇਸ ਨੂੰ ਕਾਬੂ ਕਰਨਾ ਇਹ ਸੰਭਵ ਨਹੀਂ ਹੁੰਦਾ। ਦੇਸ਼ ਦੇ ਰਾਜਨੀਤਿਕ ਸਿਸਟਮ ਦੇ ਵਿੱਚ ਜਿਹੜੇ ਕਾਨੂੰਨ ਬਣੇ, ਜਿਹੜੀਆਂ ਸਕੀਮਾਂ ਬਣੀਆਂ, ਉਸ ਨੇ ਇਸ ਭ੍ਰਿਸ਼ਟਾਚਾਰ ਨੂੰ ਬਹੁਤ ਹੀ ਵਧਾਇਆ ਔਰ ਇਸ ਹੱਦ ਤੱਕ ਵਧਾ ਦਿੱਤਾ ਕਿ ਹੁਣ ਲੋਕਾਂ ਦਾ ਸਬਰ ਦਾ ਬੰਨ ਵੀ ਟੁੱਟ ਗਿਆ ਹੈ। ਕੋਈ ਸ਼ੋਭਾ, ਕੋਈ ਐਸਾ ਮੁਕਾਮ ਨਹੀਂ ਜਿਹੜਾ ਇਸ ਤੋਂ ਬਚਿਆ ਹੋਏ, ਜਿਹੜਾ ਇਸ ਤੋਂ ਬਰੀ ਹੋਇਆ ਹੋਏ। ਇਹ ਇੱਕ ਬਹੁਤ ਹੀ ਗੰਭੀਰ ਸਮੱਸਿਆ ਸੀ, ਕਾਫੀ ਚਿਰ ਤੋਂ ਇੱਕ ਜਦੋਜਹਿਦ ਹੋ ਰਹੀ ਸੀ, ਐਜੀਟੇਸ਼ਨ ਹੋ ਰਹੀ ਸੀ ਕਿ ਇਸ ਨੂੰ ਰੋਕਿਆ ਜਾਏ ਔਰ ਇਸ ਨੂੰ ਕਾਬੂ ਕਰਨ ਲਈ ਇੱਕ ਲੋਕਪਾਲ ਬਿੱਲ ਲਿਆਂਦਾ ਜਾਏ। ਦਰਅਸਲ ਲੋਕਪਾਲ ਬਿੱਲ ਇਹ ਕੇਂਦਰੀ ਕਾਨੂੰਨ ਦੇ ਉੱਤੇ ਲਾਗੂ ਹੋਣਾ ਸੀ, ਜਿਸ ਦੇ ਵਿੱਚ ਸਾਰੇ ਮੰਤਰੀ, ਸਾਰੇ ਅਧਿਕਾਰੀ, ਪੂਰੀ ਸਰਕਾਰ ਵੀ ਉਸ ਦੇ ਵਿੱਚ ਜ਼ਿੰਮੇਵਾਰੀ ਦੇ ਨਾਲ ਉਸ ਦੇ ਵਿੱਚ ਸ਼ਾਮਿਲ ਕੀਤਾ ਜਾਣਾ ਸੀ। ਸਰਕਾਰ ਦੀਆਂ ਆਪਣੀਆਂ ਮਜਬੂਰੀਆਂ ਸਨ ਜਾਂ ਉਹਨਾਂ ਦੀ ਆਪਣੀ ਦਿੱਕਤਾਂ ਸਨ, ਉਹਨਾਂ ਦੀ ਕੋਸ਼ਿਸ਼ ਸੀ ਕਿ ਬਾਕੀ ਸਾਰਿਆਂ ਨੂੰ ਤਾਂ ਭਾਵੇਂ ਇਸ ਦੇ ਵਿੱਚ ਲੈ ਆਂਦਾ ਜਾਏ ਪਰ ਪ੍ਰਧਾਨ ਮੰਤਰੀ ਨੂੰ ਇਸ ਤੋਂ ਮੁਕਤ ਰੱਖਿਆ ਜਾਏ। ਹਾਲਾਂਕਿ ਪ੍ਰਧਾਨ ਮੰਤਰੀ ਅਗਰ ਐਸੀ ਕੋਈ ਕਾਨੂੰਨ ਦੇ ਦਾਇਰੇ ਤੋਂ ਮੁਕਤੀ ਦਾ ਵਿਧਾਨ ਹੈ ਤਾਂ ਉਹ ਦੇਸ਼ ਦੇ ਰਾਸ਼ਟਰਪਤੀ ਨੂੰ ਹੈ, ਹੋਰ ਕਿਸੇ ਨੂੰ ਵੀ ਕਾਨੂੰਨ ਤੋਂ ਛੋਟ ਨਹੀਂ ਸੀ। ਦੇਸ਼ ਦੇ ਰਾਸ਼ਟਰਪਤੀ ਦੇ ਉੱਤੇ ਨਾ ਤਾਂ ਮੁਕੱਦਮਾ ਚਲਾਇਆ ਜਾ ਸਕਦਾ ਹੈ, ਨਾ ਹੀ ਉਸ ਦਾ ਕਾਰਟੂਨ ਬਣਾਇਆ ਜਾ ਸਕਦਾ ਹੈ ਔਰ ਨਾ ਹੀ ਕੋਈ ਇਸ ਤਰ੍ਹਾਂ ਦੀ ਟਿੱਪਣੀ ਕੀਤੀ ਜਾ ਸਕਦੀ ਹੈ। ਪਰ ਪ੍ਰਧਾਨ ਮੰਤਰੀ ਇਸ ਦਾਇਰੇ ਦੇ ਵਿੱਚ ਸੀ। ਸ਼ਾਇਦ 1975 ਦੇ ਵਿੱਚ ਜਦੋਂ ਦੇਸ਼ ਦੀ ਪ੍ਰਧਾਨ ਮੰਤਰੀ ਤਤਕਾਲੀਨ ਸ਼੍ਰੀਮਤੀ ਇੰਦਰਾ ਗਾਂਧੀ ਦੇ ਉੱਤੇ ਵੀ ਅਲਾਹਾਬਾਦ ਹਾਈ ਕੋਰਟ ਨੇ ਭ੍ਰਸ਼ਟ ਤਰੀਕੇ ਵਰਤਣ ਦਾ ਜੋ ਇਲਜ਼ਾਮ ਜੋ ਆਇਦ ਕੀਤਾ, ਨਿਰਣਾ ਸੁਣਾਇਆ, ਉਸ ਤੋਂ ਤ੍ਰਭ ਕੇ ਹੋਈ ਸਰਕਾਰ ਜੋ ਹੈ ਉਹ ਭ੍ਰਿਸ਼ਟਾਚਾਰ ਦੇ ਇਸ ਲੋਕਪਾਲ ਬਿੱਲ ਦੇ ਦਾਇਰੇ ਤੋਂ ਪ੍ਰਧਾਨ ਮੰਤਰੀ ਨੂੰ ਮੁਕਤ ਰੱਖਣਾ ਚਾਹੁੰਦੀ ਸੀ। ਸਾਡੀ ਕੋਸ਼ਿਸ਼ ਸੀ, ਅਸੀਂ ਕੋਸ਼ਿਸ਼ ਕਰੀਏ ਜੇ ਸਾਡੀ ਲਾਈਨ ਮਿਲ ਗਈ। ਹੈਲੋ, ਹੈਲੋ, ਹਾਂਜੀ ਸਵਾਮੀ ਜੀ। ਜੀ ਹਾਂ, ਹਾਂਜੀ ਹਾਂਜੀ, ਨਮਸਕਾਰ ਜੀ। ਸਵਾਮੀ ਜੀ, ਮੈਂ ਆਪਣੇ ਦਰਸ਼ਕੋਂ ਕੋ ਜਸ ਪੰਜਾਬੀ ਟੀਵੀ ਕੇ ਦਰਸ਼ਕੋਂ ਕੇ ਰੂਬਰੂ ਹੋਣੇ ਕੇ ਲੀਏ ਆਪਕਾ ਸਵਾਗਤ ਕਰਤਾ ਹੂੰ। ਔਰ ਚੋਂਕੇ ਆਪਸੇ ਸੰਪਰਕ ਨਹੀਂ ਹੋ ਰਹਾ ਥਾ, ਲਾਈਨ ਨਹੀਂ ਮਿਲ ਰਹੀ, ਮੈਂ ਆਪਣੇ ਦਰਸ਼ਕੋਂ ਕੋ ਬਤਾਨਾ ਚਾਹਤਾ ਹੂੰ ਕਿ ਜਿਹੜੇ ਇਸ ਸਾਰੀ ਜਦੋਜਹਿਦ ਦੇ ਵਿੱਚ ਭ੍ਰਿਸ਼ਟਾਚਾਰ ਦੇ ਇਸ ਲੋਕਪਾਲ ਬਿੱਲ ਦੇ ਵਿੱਚ ਜਿਨ੍ਹਾਂ ਦੀ ਬਹੁਤ ਵੱਡਾ ਯੋਗਦਾਨ ਹੈ ਔਰ ਉਹ ਇੱਕ ਐਸਾ ਨਾਮ ਹੈ ਸ਼ਾਇਦ ਦੇਸ਼ ਦੇ ਵਿੱਚ ਜਿੱਥੇ ਵੀ ਕਿਧਰੇ ਦਬੇ ਕੁਚਲੇ ਲੋਕਾਂ ਦੇ ਉੱਤੇ ਉਹਨਾਂ ਨੂੰ ਮੁਕਤ ਕਰਾਉਣ ਦੀ ਗੱਲ ਹੈ। ਜੇਕਰ ਯੂਨਾਈਟਿਡ ਨੇਸ਼ਨਸ ਦੇ ਟਰੱਸਟ ਫੰਡ ਹੈ ਜਿਹੜੇ ਬੰਧੂਆ ਮਜ਼ਦੂਰਾਂ ਨੂੰ ਮੁਕਤ ਕਰਾਉਣ ਦੀ ਗੱਲ ਹੈ, ਜੇ ਉਹਨਾਂ ਦੇ ਉਪਰਾਲੇ ਦੇ ਨਾਲ 1,75,000 ਬੰਧੂਆ ਮਜ਼ਦੂਰ ਉਹ ਵੱਖ ਵੱਖ ਥਾਵਾਂ ਤੋਂ ਮੁਕਤ ਕਰਾਏ ਗਏ। ਅੱਜ ਜਦੋਂ ਲੋਕਪਾਲ ਬਿੱਲ ਪੇਸ਼ ਹੋਇਆ ਤਾਂ ਸਵਾਮੀ ਅਗਨੀਵੇਸ਼ ਜਿਹੜੇ ਪ੍ਰਮੁੱਖ ਆਗੂ ਹਨ ਉਹਨਾਂ ਨੇ ਇਸ ਬਿੱਲ ਦੀਆਂ ਕਾਪੀਆਂ ਸਾੜੀਆਂ। ਸਵਾਮੀ ਜੀ, ਇਸ ਪ੍ਰੋਗਰਾਮ ਵਿੱਚ ਸ਼ਾਮਿਲ ਹੋਣ ਲਈ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਧੰਨਵਾਦ ਜੀ। ਸਵਾਮੀ ਜੀ, ਹਮ ਦੇਖ ਰਹੇ ਹੈਂ ਆਪਨੇ ਆਜ ਸਰਕਾਰ ਨੇ ਆਖਿਰ ਵੋ ਬਿੱਲ ਲੈ ਆਏ ਜਿਸਕੀ ਹਮੇ ਉਮੀਦ ਥੀ ਕਿ ਚਾਹੇ ਵੋ ਮਜਬੂਰੀ ਮੇਂ ਆਏ ਚਾਹੇ ਜੈਸੇ ਵੀ ਆਏ। ਤੋ ਪਹਿਲੇ ਜੋ ਬਿੱਲ ਬਣਾਇਆ ਗਿਆ ਥਾ 2000 ਮੇਂ, ਉਸਮੇਂ ਪ੍ਰਧਾਨ ਮੰਤਰੀ ਕੋ ਉਸ ਬਿੱਲ ਮੇਂ ਰੱਖਾ ਗਿਆ, ਮਗਰ ਬਾਅਦ ਮੇਂ NDA ਕੀ ਸਰਕਾਰ ਵੀ 2 ਸਾਲ ਰਹੀ, ਉਹਨੇ ਉਸਕੇ ਉੱਪਰ ਕੁਛ ਨਹੀਂ ਕੀਆ ਔਰ ਅਬ ਜੋ ਹੈ ਵੋ ਦੁਬਾਰਾ ਇਹ ਬਿੱਲ ਲਾਇਆ ਗਿਆ, ਮਗਰ ਇਸਮੇਂ ਪ੍ਰਧਾਨ ਮੰਤਰੀ ਕੋ ਸ਼ਾਮਿਲ ਨਾ ਕਰਨੇ ਕੀ ਵਜ੍ਹਾ ਸੀ ਜੋ ਬਤਾਇਆ ਗਿਆ ਕਿ ਰਾਜਨੀਤਿਕ ਆਗੂਓਂ ਨੇ ਇਹ ਕਿਹਾ ਕਿ ਚੋਂਕਿ ਪ੍ਰਧਾਨ ਮੰਤਰੀ ਕੋ ਇਸਸੇ ਮੁਕਤ ਕੀਆ ਗਿਆ ਹੈ, ਹਾਲਾਂਕਿ ਵੋ ਕਾਨੂੰਨ ਮੇਂ ਉਨਕੋ ਮੁਕਤੀ ਨਹੀਂ ਹੈ, ਨਾ IPC ਮੇਂ ਕ੍ਰਿਮੀਨਲ ਲਾਅ ਮੇਂ, ਤੋ ਯੇ ਇਸਕੀ ਵਜ੍ਹਾ ਸੇ ਉਹਨੇ ਇਸਕੋ ਰਿਜੈਕਟ ਕੀਆ। ਆਪਨੇ ਵੀ ਇਸ ਬਿੱਲ ਕੀ ਪ੍ਰਤੀਆਂ ਕਾਪੀਆਂ ਅੱਜ ਜਲਾਈ, ਇਸਕੀ ਬੁਨਿਆਦੀ ਵਜ੍ਹਾ ਕਿਆ ਹੈ? ਕੇਵਲ ਪ੍ਰਧਾਨ ਮੰਤਰੀ ਕੋ ਇਸਮੇਂ ਸ਼ਾਮਿਲ ਨਹੀਂ ਕਰਨਾ ਜਾਂ ਇਸਕੀ ਔਰ ਕੋਈ ਵਜ੍ਹਾ ਹੈ?
बहुत अच्छे सवाल आपने उठाए हैं, केवल प्रधानमंत्री को शामिल करने का सवाल नहीं है जी, वो एक मुख्य सवाल है, लेकिन हमारा जो बुनियादी मुद्दा है कि देश में जो आम आदमी है, गरीब आदमी है, किसान मजदूर है, उनकी रोजमर्रा की जो दिक्कतें हैं उसमें इतना भ्रष्टाचार है जी, कि कोई छोटा से छोटा जो अफसर है, कर्मचारी है सरकारी जी, ना रिश्वत के कोई काम नहीं करता जी, एक किसान को अपनी फर्द लेनी है, गिरदावरी की नकल लेनी है तो उसके लिए उसको घूस देनी पड़ती है जी, सब चीज आजकल के जमाने में ऑनलाइन होना चाहिए, जैसे पंजाब सरकार ने अभी कोशिश की है जी, कब तक कामयाब होगी पता नहीं, लेकिन इस तरह से यदि पूरे देश में इस तरह का काम होने लगे वो नहीं होगा, लेकिन अब रिश्वत देनी पड़ती है, उसको राशन कार्ड बनवाना है उसके लिए रिश्वत देनी पड़ती है जी, बर्थ सर्टिफिकेट के लिए, फिर डेथ सर्टिफिकेट के लिए रिश्वत देनी पड़ती है, पासपोर्ट का कुछ काम कराना हो तो रिश्वत देनी पड़ती है, कोई ड्राइविंग लाइसेंस के लिए रिश्वत देनी पड़ती, मतलब कोई काम ऐसा आम आदमी का नहीं है जिसमें रिश्वत नहीं देनी पड़ती जी, इसलिए लोग बहुत तंग हैं जी, घूसखोरी और रिश्वत इन सारी चीजों से जी, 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 अब उसके लिए नीचे के जो अफसर होते हैं, पटवारी हैं, तहसीलदार हैं, थानेदार हैं जी, ये सब लोग जिम्मेदार होते हैं जी, उनको उन्होंने इस दायरे से बाहर कर दिया, केवल कहते हैं कि जो जॉइंट सेक्रेटरी एंड अबव रैंक के लोग लोकपाल के दायरे में आएंगे जी, हमारी मांग सबसे बड़ी तो यह है कि आम आदमी की जो तकलीफ है जी, वो भी लोकपाल के दायरे में लाना चाहिए जी, दूसरी बात है हमारी कि हमारे देश में जो सांसद हैं जी, पार्लियामेंट हैं जी, वो सवाल पूछते हैं पैसा लेकर के जी, मैं सबके लिए नहीं कह रहा, लेकिन कई मामले ऐसे आते हैं जी, समय समय पे आते हैं, कई बार वोट डालते हैं वो पैसे खा करके, जब भी कोई नो कॉन्फिडेंस वोट हो और सरकार मुश्किल में पड़ जाती है, पिछले दिनों डॉक्टर मनमोहन सिंह जी की सरकार पड़ गई थी न्यूक्लियर डील के मामले में जी, और लेफ्ट पार्टीज ने अपना समर्थन वापस ले लिया था जी, तो उस समय उनको अपनी सरकार बचाने के लिए तोड़ने थे विपक्ष के लोगों को, तो उसमें बहुत स्टिंग ऑपरेशन भी हुआ और पता चला कि ये सब कुछ लेन देन हुआ करोड़ों रुपए में, एक एक सांसद की वोट ली गई जी, सरकार तो बच गई, लेकिन अब जिनके ऊपर आरोप है उसकी जांच के लिए कोई ऐसी एजेंसी नहीं है जी, वो पार्लियामेंट के अंदर जो कुछ करते हैं वो उसको वो कहते हैं ये पार्लियामेंट के मेंबर का प्रिविलेज है जी, अब ये बातें तो प्रिविलेज में नहीं होनी चाहिए, संसद की अपनी इंक्वायरी में कुछ भी नहीं निकला जी, दो साल से FIR भी दर्ज है लेकिन कुछ भी केस में नहीं निकला जी, सुप्रीम कोर्ट को फटकारना पड़ा को CBI को जी, ये क्या हो रहा है, दो साल तक कोई रिपोर्ट ही नहीं है तुम्हारी जी। स्वामी जी इसमें एक चीज बड़ी अजीब है, असमंजस्य है कि इसमें सभी पार्टियां, ना केवल एक कोई दल, जितने भी दल हैं चाहे वो छोटे हैं चाहे बड़े हैं, चाहे वो धर्म के नाम पर हैं या अपने आप को बहुत मोरल कहते हैं, वो सभी के सभी इससे इतने ज़्यादा लिप्त हो चुके हैं कि हर बार क्या कारण है कि सुप्रीम कोर्ट को ही ये रोल अदा करना पड़ता है हेडमास्टर का, ये अपने आप में एक बहुत विचित्र बात है। और इसके अलावा एक दूसरी बात है कि अब तो फौज को छोड़ दें, फौज भी इसमें शामिल हो गई और सुप्रीम कोर्ट के जजेस भी इसमें भ्रष्टाचार में लिप्त हो गए, तो हमारा कोई अदारा, कोई पार्टी, कोई शोभा इससे बचा है, ये हम आपसे ज़रूर जानना चाहते हैं, क्योंकि आप में स्पष्टवादिता है, आप साफ गोई से बात कर सकते हैं। तो एक छोटे से ब्रेक के बाद हम आपसे इन छोटे छोटे प्रश्नों का, चूँकि देश से इतनी दूर बैठे हुए यहाँ के लोग उसका देश का चिंता भी करते हैं और चिंतन भी कर रहे हैं, हम आपसे इन सवालों के ऊपर जानना चाहेंगे आपके विचार पर। एक छोटा सा हमें एक संक्षेप सा ब्रेक लेना पड़ेगा जी। जस पंजाबी दे सूझवान दर्शकों का वक्फे दे बाद निघा स्वागत है।
ਬਹੁਤ ਹੀ ਸਾਫ ਗੋਈ ਦੇ ਨਾਲ ਸਵਾਮੀ ਅਗਨੀਵੇਸ਼ ਜੀ, ਜਿਨ੍ਹਾਂ ਦਾ ਸਹੀ ਨਾਮ ਵੈਪਾ ਸ਼ਾਮ ਰਾਓ ਔਰ ਜਿਨ੍ਹਾਂ ਦੇ ਪਿਤਾ ਜੀ ਦਾ ਨਾਮ ਵੈਪਾ ਲਕਸ਼ਮੀ ਨਰਸਿਮਹਨ, ਜਿਹੜੇ ਕਿ ਓਰਿਜਨਲੀ ਤੇਲਗੂ ਬੋਲਣ ਵਾਲੇ ਔਰ ਆਂਧਰਾ ਦੇ ਰਹਿਣ ਵਾਲੇ ਸਨ, ਪਰ ਜੋ ਕਿ MLA ਬਣੇ ਔਰ ਹੁਣ ਉਹ ਹਰਿਆਣੇ ਦੇ ਵਿੱਚ ਵੀ ਉਹਨਾਂ ਦਾ, ਉਹਨਾਂ ਨੂੰ ਅਸੀਂ ਹਰਿਆਣਵੀ ਵੀ ਕਹਿ ਸਕਦੇ ਹਾਂ, ਪੰਜਾਬ ਦੇ ਗੁਆਂਢੀ ਹੈ ਅਤੇ ਪਰ ਸਾਰਾ ਦੇਸ਼ ਉਹਨਾਂ ਦਾ ਕਰਮ ਖੇਤਰ ਹੈ। ਅਤੇ ਸਵਾਮੀ ਜੀ, ਜਿਹੜੀ ਤੁਹਾਨੂੰ ਜਿਹੜਾ ਸਵਾਲ ਕੀਤਾ ਸੀਗਾ, ਉਸ ਦਾ ਕੀ ਫਿਰ ਕਿਹੜਾ ਹੱਲ ਹੈਗਾ, ਉਹਦਾ ਕੀ ਜਵਾਬ ਹੈ ਤੁਹਾਡਾ ਉਦੋਂ? ਨਹੀਂ, ਆਪਕਾ ਸਵਾਲ ਇਹ ਬਹੁਤ ਮਾਕੂਲ ਹੈ ਕਿ ਕਿਆ ਸੁਪਰੀਮ ਕੋਰਟ ਮੇਂ ਵੀ, ਜੁਡੀਸ਼ੀਅਰੀ ਮੇਂ ਵੀ, ਜੀ ਹਰ ਜੁਡੀਸ਼ੀਅਰੀ ਮੇਂ ਵੀ ਭ੍ਰਿਸ਼ਟਾਚਾਰ ਹੈ? ਜੀ, ਮੈਂ ਕਹਤਾ ਹੂੰ ਬਹੁਤ ਜ਼ਿਆਦਾ ਹੈ। ਮੈਂ ਇਹ ਨਹੀਂ ਕਹਿਣਾ ਕਿ ਹਰ ਇੱਕ ਜੱਜ ਹੈ, ਲੇਕਿਨ ਪਿਛਲੇ ਚੀਫ ਜਸਟਿਸ, ਇੱਕ ਨਹੀਂ ਦੋ ਨਹੀਂ, ਆਠ ਚੀਫ ਜਸਟਿਸ ਕੇ ਬਾਰੇ ਮੇਂ, ਸੁਪਰੀਮ ਕੋਰਟ ਕੇ ਚੀਫ ਜਸਟਿਸ ਕੇ ਬਾਰੇ ਮੇਂ ਭ੍ਰਿਸ਼ਟਾਚਾਰ ਕੀ ਸ਼ਿਕਾਇਤ ਐਫੀਡੇਵਿਟ ਪਰ ਕਰਕੇ ਦਿਆ ਜੀ। ਅਰੇ ਜੋ ਵਕੀਲ ਹੈ ਜੀ, ਸ਼ਾਂਤੀ ਭੂਸ਼ਣ ਜੀ ਨੇ, ਬੇਟੇ ਪ੍ਰਸ਼ਾਂਤ ਭੂਸ਼ਣ ਜੀ ਨੇ ਜੀ ਜੀ, ਲੇਕਿਨ ਹਮਾਰੇ ਸੁਪਰੀਮ ਕੋਰਟ ਨੇ ਹੀ ਇੱਕ ਆਰਡਰ ਪਾਸ ਕੀਆ ਹੁਆ ਹੈ 1991 ਮੇਂ, ਜੀ 1991 ਮੇਂ ਉਨ੍ਹੋਂਨੇ ਇੱਕ ਜਜਮੈਂਟ ਮੇਂ ਕਹਿ ਦਿਆ ਕਿ ਸੁਪਰੀਮ ਕੋਰਟ ਕੇ ਕਿਸੀ ਵੀ ਜੱਜ ਯਾ ਹਾਈ ਕੋਰਟ ਕੇ ਕਿਸੀ ਵੀ ਜੱਜ ਕੀ ਕੋਈ ਵੀ ਜਾਂਚ ਕਰਨੀ ਹੋ ਤੋ ਉਸਕੇ ਲਈ ਸੁਪਰੀਮ ਕੋਰਟ ਕੇ ਚੀਫ ਜਸਟਿਸ ਕੀ ਪਰਮਿਸ਼ਨ ਲੈਣੀ ਪੜੇਗੀ ਜੀ ਜੀ। ਆਜ 20 ਸਾਲ ਸੇ ਜ਼ਿਆਦਾ ਹੋ ਗਏ ਉਸ ਜਜਮੈਂਟ ਕੋ, ਔਰ ਇਨ 20 ਸਾਲੋ ਮੇਂ ਕੋਈ ਵੀ ਜੱਜ ਕੇ ਬਾਰੇ ਮੇਂ ਕੋਈ ਵੀ ਜਬ ਮਾਂਗ ਕਰਤੇ ਹੈ ਜਾਂਚ ਕੇ ਲਈ ਪਰਮਿਸ਼ਨ ਕੀ ਤੋ ਵੋ ਚੀਫ ਜਸਟਿਸ ਨਹੀਂ ਦੇਤੇ ਜੀ ਜੀ ਜੀ, ਹਾਲਤ ਬਣਾ ਦੀ ਹੈ ਜੀ। ਹਮ ਕਹਿ ਰਹੇ ਹੈ ਕਿ ਜੱਜ ਕੇ ਖਿਲਾਫ ਜਦੀ ਕਭੀ ਕੋਈ ਸ਼ਿਕਾਇਤ ਆਏ ਜੀ ਤੋ ਲੋਕਪਾਲ ਕੇ 7 ਮੈਂਬਰ ਬੈਠੇ ਜੀ ਕਮਰੇ ਕੇ ਅੰਦਰ ਬੈਠੇ, ਜਾਂਚ ਕਰ ਲੇ ਉਸਕੋ, ਪ੍ਰੈਮਾ ਫੈਸਾਈ ਐਵੀਡੈਂਸ ਮਿਲ ਜਾਏ ਜੀ, ਤੋ ਫਿਰ ਉਸਕੇ ਲਈ ਵੋ ਪਰਮਿਸ਼ਨ ਦੇ ਦੇ ਜੀ। ਤੋ ਅਬ ਯੇ ਸਾਮਾ ਆਸਾਨ ਤਰੀਕਾ ਥਾ, ਅਬ ਇਸ ਆਸਾਨ ਤਰੀਕੇ ਕੋ ਵੋ ਨਹੀਂ ਮਾਨ ਰਹੇ ਹੈ ਜੀ, ਕਿ ਲੋਕਪਾਲ ਕੇ ਅੰਦਰ ਨਹੀਂ ਹੋਣਾ ਚਾਹੀਏ ਉਸ ਸ਼੍ਰੀ, ਤੋ ਉਸਕੋ ਬਾਹਰ ਕਰ ਦਿਆ ਹੈ ਜੀ। ਤੋ ਇਸੀ ਤਰੀਕੇ ਸੇ ਜੋ ਮੈਂ ਬਤਾ ਰਹਾ ਥਾ ਆਪਕੋ ਕਿ ਮੈਂਬਰ ਪਾਰਲੀਮੈਂਟ ਕਾ ਅੰਦਰ ਕਾ ਜੋ ਕੀਆ ਹੁਆ ਕਾਮ ਜੀ ਮਿੰਟ ਕੇ ਅੰਦਰ ਉਸਕੋ ਬਾਹਰ ਕਰ ਦਿਆ, ਪ੍ਰਿਵਿਲੇਜ ਕਰ ਰਹੇ ਹੈ ਜੀ, ਔਰ ਬਿਊਰੋਕ੍ਰੇਸੀ ਕੋ ਬਾਹਰ ਕਰ ਦਿਆ, ਔਰ ਪ੍ਰਧਾਨ ਮੰਤਰੀ ਕੋ ਬਾਹਰ ਕਰ ਦਿਆ ਜੀ। ਪ੍ਰਧਾਨ ਮੰਤਰੀ ਸਾਰੇ ਦੇਸ਼ ਕੇ ਕਾਨੂੰਨ ਕੇ ਨਜ਼ਰ ਮੇਂ ਜੈਸੇ ਆਪਨੇ ਸ਼ੁਰੂ ਮੇਂ ਕਹਾ ਜੀ, ਵੋ ਆਮ ਨਾਗਰਿਕ ਕੀ ਤਰ੍ਹਾਂ ਸੇ ਕਾਨੂੰਨ ਕੇ ਬਾਹਰ ਨਹੀਂ ਹੋ ਸਕਤਾ ਵੋ ਜੀ, ਸਿਵਾਏ ਰਾਸ਼ਟਰਪਤੀ ਕੇ ਹਮਾਰੇ ਦੇਸ਼ ਮੇਂ ਕੋਈ ਵੀ ਨਾਗਰਿਕ ਕਾਨੂੰਨ ਕੇ ਬਾਹਰ ਨਹੀਂ ਹੈ ਜੀ, ਲੇਕਿਨ ਇਹਨੋਨੇ ਉਸਮੇਂ ਅਲੱਗ ਸੇ ਕਰ ਦਿਆ, ਅਬ ਇਸਕੇ ਲਈ ਸੰਵਿਧਾਨ ਮੇਂ ਸੰਸ਼ੋਧਨ ਕਰਨਾ ਪੜੇਗਾ ਉਹਨੇ ਜੀ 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 ਜੀ। ਕਿਆ ਹੈ ਸਵਾਮੀ ਜੀ, ਇਸਮੇਂ ਇੱਕ ਚੀਜ਼ ਹੈ ਬਹੁਤ ਸਪਸ਼ਟ ਹੈ, ਜੋ ਹਮਾਰੇ ਦੇਸ਼ ਕਾ ਸਿਸਟਮ ਹੈ, ਜਿਹੜਾ ਸਾਡੇ ਮੁਲਕ ਦੇ ਵਿੱਚ ਜੋ ਅਸੀਂ ਸਿਸਟਮ ਬਣਾਇਆ ਹੋਇਆ, ਉਹ 3 ਅਹੁਦੇ ਹੈਗੇ ਆ ਜਿਹੜੇ ਮੁਲਕ ਨੂੰ ਵਰਚੁਅਲੀ ਚਲਾਉਂਦੇ ਆ, PM, CM ਅਤੇ DM। ਇਹ 3 PM, CM ਅਤੇ DM, ਹੁਣ ਕਈ ਸਰਕਾਰਾਂ ਐਸੀਆਂ ਜਿਨ੍ਹਾਂ ਦੇ ਚੀਫ ਮਿਨਿਸਟਰ ਉਹ ਸਟੇਟਸ, ਉਹ ਸਰਕਾਰਾਂ ਜਿਹੜੀਆਂ ਤੁਹਾਡੇ ਨਾਲ ਪੂਰਾ ਸਮਰਥਨ ਦੇ ਰਹੀਆਂ, ਅਤੇ ਉੱਥੇ ਲੋਕ ਆਯੁਕਤ ਬਿੱਲ ਵੀ ਹੈਗਾ, ਪਰ ਉਹਦੇ ਵਿੱਚ ਚੀਫ ਮਿਨਿਸਟਰ ਨੂੰ ਛੱਡ ਦਿੱਤਾ ਗਿਆ। ਕੀ ਤੁਸੀਂ ਉਹਨਾਂ ਨੂੰ ਕਦੀ ਪ੍ਰੇਰਣਾ ਦਿੱਤੀ ਹੈ, ਉਹਨਾਂ ਸਰਕਾਰਾਂ ਨੂੰ ਜਿਹੜੇ ਤੁਹਾਡੇ ਨਾਲ ਇਸ ਜਦੋਜਹਿਦ ਵਿੱਚ ਸ਼ਾਮਿਲ ਹਨ, ਕਿ ਘੱਟੋ ਘੱਟ ਉਹਨਾਂ ਸੂਬਿਆਂ ਦੇ ਵਿੱਚ ਉਹ ਉਸ ਮਾਡਲ ਨੂੰ ਤਿਆਰ ਕਰਕੇ ਲਾਗੂ ਕਰਕੇ ਦਿਖਾ ਦੇਣ? ਦੇਖਿਏ, ਅਭੀ ਕਿਸੀ ਵੀ ਸਟੇਟ ਮੇਂ ਕਿਸੀ ਨੇ ਵੀ ਹਮੇਂ ਅਪਰੋਚ ਨਹੀਂ ਕੀਆ, ਕੇਵਲ ਔਰ ਕੇਵਲ ਬਿਹਾਰ ਕੇ ਚੀਫ ਮਿਨਿਸਟਰ ਨਿਤੀਸ਼ ਕੁਮਾਰ ਜੀ ਨੇ ਅਪਰੋਚ ਕੀਆ ਜੀ, ਔਰ ਉਹਨੇ ਕਹਾ ਕਿ ਆਪ ਹਮਾਰੇ ਲੀਏ ਇੱਕ ਅੱਛਾ ਸਖ਼ਤ ਲੋਕ ਆਯੁਕਤ ਬਣਾ ਕਰਕੇ ਦੀਜੀਏ ਜੀ, ਔਰ ਹਮ ਉਸਕੋ ਲਾਗੂ ਕਰੇਂਗੇ, ਹਮਨੇ ਬਣਾ ਕੇ ਅਭੀ ਦੇ ਦੀਆ। ਅੱਛਾ ਜੀ, ਠੀਕ ਹੈ, ਉਮੀਦ ਕਰਤੇ ਹੈ, ਉਹਨੇ ਕਹਾ ਹੈ, ਵਾਦਾ ਕੀਆ ਹੈ ਜੀ, ਜ਼ਰੂਰ ਉਸਕੇ ਉੱਪਰ ਵੋ ਅਮਲ ਕਰੇਂਗੇ। ਵੈਸੇ ਵੀ ਵੋ ਆਪਣੇ ਸਟੇਟ ਮੇਂ ਅੱਛੇ ਅੱਛੇ ਕਾਮ ਕਰ ਰਹੇ ਹੈ, ਸਰਵਿਸ ਐਕਟ ਬਣਾਇਆ ਹੈ ਜਿਸਮੇ ਜ਼ਿੰਮੇਦਾਰੀ ਹੈ ਅਫਸਰੋਂ ਕੀ ਜੀ, ਕਰਕੇ ਦੇ ਖਾਸ ਦਿਨੋਂ ਕੇ ਅੰਦਰ ਇੱਕ ਮਹੀਨੇ ਮੇਂ, ਡੇਢ ਮਹੀਨੇ ਮੇਂ ਹਰ ਚੀਜ਼ ਕੇ ਲੀਏ ਜੀ ਅਕਾਊਂਟੇਬਿਲਿਟੀ ਉਹਨੇ ਬਣਾ ਦੀ ਜੀ ਜੀ ਜੀ। ਸਵਾਮੀ ਜੀ, ਹਮੇ ਇੱਕ ਥੋੜ੍ਹਾ ਸਾ ਖਦਸ਼ਾ ਜਾਂ ਡਰ ਵੀ ਲੱਗਦਾ ਹੈ ਕਿ 1975 ਵਿੱਚ ਜਦੋਂ ਅਲਾਹਾਬਾਦ ਹਾਈ ਕੋਰਟ ਨੇ ਪ੍ਰਧਾਨ ਮੰਤਰੀ ਦੇ ਉੱਤੇ ਭ੍ਰਸ਼ ਤਰੀਕੇ ਵਰਤਣ ਦਾ ਜਦੋਂ ਫੈਸਲਾ ਕੀਤਾ, ਅਤੇ ਉਹਦੀ ਕੀਮਤ ਅਦਾ ਕਰਨੀ ਪਈ ਦੇਸ਼ ਨੂੰ, ਐਮਰਜੈਂਸੀ ਲੱਗ ਗਈ,
ਕਿਧਰੇ ਤੁਸੀਂ ਹੁਣ ਦੁਬਾਰਾ ਐਮਰਜੈਂਸੀ ਤੇ ਨਹੀਂ ਲਗਵਾ ਦੋਗੇ ਮੁਲਕ ਵਿੱਚ? देखिए इमरजेंसी लगाने का जो काम किया उसकी कीमत भी उनको चुकानी पड़ी जी। इमरजेंसी लगाई उन्होंने, ज्यादतियां की उन्होंने, लेकिन उसके बाद ऐसा सफाया हुआ जी, आम जनता ने इतना झाड़ू फेर दिया सरकार पर जी, कि वो अब कोई भी सरकार इस देश के अंदर जी दोबारा उसको लगाने की सोच नहीं सकती जी। जी जी स्वामी जी, इस सारे जदोजहद दे विच तुहाडे नाल जिहड़े मेन तुरे सी ते ओह बड़े ही जिसनों कहिंदे आ पंजाबी दे कहा जांदा है कि बड़े बेआबरू होकर तेरे कूचे से हम निकले, स्वामी रामदेव जिन्नी तेज़ी नाल आए सी उन्नी तेज़ी नाल इस सारे सीन चो गायब हो गए, उहदा की उहदे बारे तुहाडा की नज़रिया है? देखिए स्वामी रामदेव जी ने एक तो फैसला करने का सारा काम अपने आप तक रखा जी, जी। दूसरी चीज उसमें ट्रांसपेरेंसी जिसको कहते हैं पारदर्शिता वो नहीं आने दी जी, जी। खुद जब वो आए एयरपोर्ट पर और चार चार मंत्री गए उनको रिसीव करने के लिए तो उनका दर्जा एकदम आसमान में चढ़ गया जी, जी, जी। और एयरपोर्ट पे ही जो कुछ बातें की बाहर निकल के बताते बताते जी जी जी। और अगले दिन जो बात की, एक तारीख को हुई, दो को हुई, तीन को हुई, तीन तारीख को यहाँ होटल है उसके अंदर उन्होंने तीन घंटे चार घंटे बातचीत की जी, जी। फिर उसको बाहर निकल करके कुछ नहीं बताया, सीधे राजघाट गए और वहाँ फूल चढ़ा करके और रामलीला मैदान पहुँच करके जी, जी। और उन्होंने सब चीजों को सीक्रेट रखा जी, जी, जी। तो, और जबकि तीन तारीख को उन्होंने दस करके उनके साथी सहयोगी आचार्य बालकृष्ण जी ने वो जी। सब कुछ लिख करके दे दिया था जी, जी, जी। कि हम मंजूर करते हैं, हम यहाँ कोई अनशन नहीं करेंगे जी, वो भी नहीं दसिया किसी नो, हाँ जी वो भी नहीं बताया जी। उसको बता देना चाहिए था पत्रकारों को कि भाई हमारा समझौता हो गया है जी, जी। और अब हम उठ के जाएंगे, लेकिन एक दिन दो दिन लोग चूंकि चल पड़े हैं अपने अपने गाँव से तो उनको हम यहाँ पर बता करके समझा के और फिर शांतिपूर्वक सब लोग चले जाएंगे। सो असी स्वामी जी असी कह सकते हैं कि सरकार ने उन्हां दी डबल रोटी खमीर ज्यादा पा दिता सी, वो ज्यादा फुल गए। चलो स्वामी जी एक छोटा जिहा असी ब्रेक लवांगे और उस दे बाद तुहाडा संदेश, क्योंकि बहुत गंभीर मसले दे उत्ते तुसी देश दी इस चीज़ नूं लैके तुरे हो और किसी एक इलाके का नहीं पर खास करके जेड़े इत्थे साडे वीर बैठे है उन्हां दा देश दे नाल उन्हां दा वास्ता है और देश दे लई ओ उन्हां दे मन दे विच चिंता भी है। सो अखीर दे विच तुसी उन्हां नूं की सुनेहा दिओगे, ओ की कर सकदे की ना करन ते किवें करन जदों उत्थे जांदे है, उन्हां नूं अपने काम करवाने हुंदे है, साधन इतने घट है, जेकर कोई गड्डी दी टिकट लै के ते अखीर तक सारियां चीज़ां शामिल, ਉਹਨਾਂ ਦੇ ਬਾਰੇ ਸੁਨੇਹਾ। ਪਰ ਇੱਕ ਛੋਟੇ ਜਿਹੇ ਬ੍ਰੇਕ ਦੇ ਬਾਅਦ ਤੁਹਾਡਾ ਪੈਗਾਮ ਅਸੀਂ ਜ਼ਰੂਰ ਲੈਣਾ ਚਾਹਾਂਗੇ ਉਹਨਾਂ ਦੇ ਨਾਮ ਦੇ ਉੱਤੇ। ਇੱਕ ਬ੍ਰੇਕ ਜਸ ਪੰਜਾਬੀ ਦੇ ਸੂਝਵਾਨ ਦਰਸ਼ਕਾਂ ਦਾ ਵਕਫੇ ਦੇ ਬਾਅਦ ਇੱਕ ਸਵਾਗਤ ਹੈ। ਸਵਾਮੀ ਅਗਨੀਵੇਸ਼ ਜੀ ਨੇ ਭ੍ਰਿਸ਼ਟਾਚਾਰ, ਉਸਦੇ ਕਾਰਨ और उसका निदान, उसके लिए जो उपराला कर रहे हैं, पर चूंकि यह मसला हुण नहीं पैदा होया, शुरू तो ही पनपदा आ रहा है और इसनू पानी हर पार्टी ने, हर सरकार ने, हर व्यक्ति ने इस दे विच योगदान अपना पाया है। कोई ये नहीं कह सकता कि इस तो इनकारी नहीं हो सकता। स्वामी जी अखीर दे विच जिहड़े देश दे उत्थों बाहर इतनी दूर बैठे है पर मन उन्हां दा उत्थे है, ਉਹਨਾਂ ਨੂੰ ਤੁਸੀਂ ਕੀ ਰਾਏ ਦੇ ਸਕਦੇ ਹੋ, ਕੀ ਕਰਨ ਤੇ ਕੀ ਨਾ ਕਰਨ, ਤੇ ਤੁਹਾਡਾ ਉਹਨਾਂ ਦੇ ਨਾਂ ਦੇ ਉੱਤੇ ਕੀ ਸੰਦੇਸ਼ ਹੈ? ਇਹ ਤੋਂ ਜ਼ਿਆਦਾ ਬਿਹਤਰ ਕੋਈ ਲੋਕ ਸਮਝ ਸਕਦੇ ਹੈ, ਹਮਾਰੇ ਸਾਥੀ ਕਿਆ ਕਰ ਸਕਦੇ ਹੈ ਉਹ, ਲੇਕਿਨ ਜੋ ਵੀ ਕਰੇ ਹਮ ਲੋਗੋਂ ਕੋ ਸਪੋਰਟ ਚਾਹੀਏ, ਸੋਲੀਡੈਰਿਟੀ ਚਾਹੀਏ, ਪੂਰੇ ਦੁਨੀਆ ਸੇ ਚਾਹੀਏ। ਅਬ ਜੈਸੇ 16 ਅਗਸਤ ਸੇ ਅੰਨਾ ਜੀ ਅਨਸ਼ਨ ਪੇ ਫਿਰ ਬੈਠੇਂਗੇ, जंतर मंतर पे जगह नहीं मिलेगी तो बोट क्लब पे मिले, चाहे राजघाट पे मिले, चाहे रामलीला मैदान में मिले दिल्ली में, लेकिन बैठना जरूर है क्योंकि इस बिल को हमने जलाया है और अब देश भर में
आंदोलन खड़ा करेंगे, लोगों से कहेंगे कि सरकार को चेताओ, सांसदों को बताओ कि भाई ये गलत काम कर रहे हैं वो। सो स्वामी जी आज तुसी उस बिल नू अग ला के तुसी अपने नाम नू अग्निवेश नू सार्थक कर दिता। धन्यवाद। चलो बहुत बहुत थोड़ा धन्यवाद है, बहुत शुक्रिया इस प्रोग्राम में शामिल होने लई। सो प्यारे दर्शकों, ये सन स्वामी अग्निवेश जी जेडे के खास करके जिन्हों का शोभा सी ओ मजदूर, ओ दबे कुचले लोग जिन्हों जबरदस्ती हाले भी अजकल दे समाज विच भी जबरदस्ती बंधुआ बनाया जाता, उन्होंने उपराले नाल 175,000 मजदूर मुक्त होए। ओ साडे नाल लाइन ते जुड़े, तुहाडियां कॉल्स दा समा है। हैलो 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 जी, वाहिगुरु जी का खालसा, वाहिगुरु जी फतेह जी। वाहिगुरु जी की फतेह। वसीन साहब जी आयां नूं। हां जी, ए अन्ना आधारा दा जिहड़ा बिल हैगा ए बिल्कुल सही है, जिहड़ा गवर्नमेंट ने दित्ता ओहदे च कुछ भी नहीं है। ਜੇਕਰਾ ਕੋਈ ਸ਼ਿਕਾਇਤ ਦੇਵੇਗਾ, ਇੱਕ ਹੋਰ ਉਹਨਾਂ ਕੀ ਕਦੇ ਕੀਤਾ ਚੱਕਰ, ਤੇ ਕੋਈ ਸ਼ਿਕਾਇਤ ਕਰੇਗਾ ਨਾ, ਉਹਨੂੰ ਪਤਾ ਨਹੀਂ, ਉਹਨੂੰ ਜ਼ਿਆਦਾ ਸਜ਼ਾ ਮਿਲੇਗੀ ਕਿ ਉਹ ਸਾਬਤ ਨਾ ਕਰ ਸਕਿਆ ਤੇ। ਜੀ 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 ਠੀਕ ਹੈ। ਜੇ ਉਹ ਪਕੜਿਆ ਜਾਏ ਤਾਂ ਉਹਨੇ ਸਜ਼ਾ ਘੱਟ ਹੈ, ਜਿਹਨੇ ਕੀਤਾ ਹੈ ਨਾ ਕੰਮ ਉਹਨੂੰ ਸਜ਼ਾ ਘੱਟ ਹੈ। ਠੀਕ ਹੈ, ਇਸ ਕਰਕੇ ਅੰਨਾ ਦਾਦਾ ਜੀ ਦਾ ਜਿਹੜਾ ਬਿੱਲ ਹੈ ਉਹ ਬੜਾ ਸੋਹਣਾ ਬਿੱਲ ਹੈ। ਸਵਾਮੀ ਜੀ ਨੇ ਵੀ ਜਿਹੜਾ ਦੱਸਿਆ ਬਿਲਕੁਲ ਸਹੀ ਦੱਸਿਆ, ਇਹਨਾਂ ਨੇ ਇੱਕ ਵਾਰੀ 17 ਮੈਂਬਰ ਨਕਸਲਵਾਦੀਆਂ ਤੋਂ ਛੁਡਾਏ ਸਨ ਪੁਲਿਸ ਨੇ। ਮੈਨੂੰ ਪਤਾ ਹਾਂਜੀ, ਉਹੀ ਅਸੀਂ ਤਾਂ ਹੀ ਕਰਕੇ ਇਹਨਾਂ ਨੂੰ ਅਸੀਂ ਲੈ ਕੇ ਆਏ ਕੰਮ ਕਰ ਰਹੇ, ਬਿਲਕੁਲ ਸਹੀ ਕਰ ਰਹੇ। ਠੀਕ ਹੈ, ਗਵਰਨਮੈਂਟ ਕਹਿੰਦੀ ਹੈ ਨਾ ਤੇ ਸਾਰੇ ਉਹਨਾਂ ਨੂੰ ਪਤਾ ਜੇ ਪਕੜੇ ਗਏ ਤੇ ਸਾਡੀ 10-10 ਸਾਲ ਅਸੀਂ ਉਹਨਾਂ ਅੰਦਰ ਜਾਣਾ ਤੇ ਨਾਲ ਹੀ ਸਾਡੀ ਜਦਾਦਾ ਕੋਈ ਹੋ ਜਾਣੀਆਂ। ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ। ਹੈਲੋ ਹੈਲੋ ਜੀ, ਹਾਂਜੀ ਕੌਣ ਬੋਲ ਰਹੇ ਜੀ? ਗੋਪਾਲ ਸਿੰਘ ਬੋਲਣਾ ਜੀ। ਹਾਂਜੀ ਵੀਰ ਜੀ, ਕਿੱਥੋਂ? ਨਿਆਰ ਤੋਂ ਭਾਜੀ। ਹਾਂਜੀ ਹੁਕਮ ਕਰੋ ਵੀਰ ਜੀ, ਦੱਸੋ ਕੀ ਕਹਿਣਾ ਚਾਹੁੰਦੇ ਹੋ ਇਸ ਪ੍ਰੋਗਰਾਮ ਬਾਰੇ। ਭਾਜੀ ਮੈਂ ਕਹਿਣਾ ਚਾਹੁੰਦਾ, ਹੁਣ ਮੈਂ 2 ਮਿੰਟ ਪਹਿਲਾਂ ਸੁਣਿਆ ਜੀ, ਕਹਿੰਦੇ ਆ ਵੀ ਕੋਈ ਰਿਸ਼ਵਤ ਨੀ ਕੋਈ ਨੀ। ਮੈਂ ਆਪਣੇ ਮੁੰਡੇ ਦਾ ਜਾਤੀ ਪ੍ਰਮਾਣ ਬਣਾਇਆ। ਹਾਂਜੀ ਮੇਰੇ ਉਸਮੇ ਜਾਤੀ ਪ੍ਰਮਾਣ ਪੱਤਰ 20,000 ਇੱਕ ਮੁੰਡੇ ਦੇ ਲੱਗ ਗਿਆ। ਕਹਿੰਦੀ ਆ ਕੋਈ ਰਿਸ਼ਵਤ ਨੀ ਹੈ, ਕੋਈ ਕੁਛ ਨੀ ਹੈ। ਔਰ ਆਪਣੇ ਮੈਂ ਆਪਣੇ ਗੁਰਚਰਨ ਪਬਲਿਕ ਸਕੂਲ ਨੂੰ ਲਾਇਆ ਉਹਨੂੰ ਬੱਚੇ ਨੂੰ, ਜਿਹੜਾ ਉਹ ਆਪਣਾ ਸ਼ੁਰੂ ਕਰਤਾ ਹੀ ਸਕੂਲ ਹੈ। ਜਦੋਂ ਮੈਂ ਬੱਚੇ ਨੂੰ ਵਰਤੀ ਕਰ ਰਿਹਾ ਐਡਮਿਸ਼ਨ ਦਿਲਾ ਰਿਹਾ, ਉਸ ਵੇਲੇ ਬੋਲਣਾ ਚਾਹੀਏ ਨਾ ਕਿਸੇ ਨੂੰ ਵੀ ਤੁਹਾਡੇ ਹੈ ਪੇਪਰ ਚਾਹੀਦੇ। ਠੀਕ ਹੈ, ਬਹੁਤ ਮਾਮਲਾ ਗੰਭੀਰ ਹੈ ਔਰ ਇਸਨੂੰ ਆਪਣੇ ਜਿਹੜੇ ਕੰਸਰਨਡ ਹੈ ਉਹਨਾਂ ਤੱਕ ਤੁਹਾਨੂੰ ਆਪਣੀ ਸ਼ਿਕਾਇਤ ਜ਼ਰੂਰ ਪਹੁੰਚਾਉਣੀ ਚਾਹੀਦੀ ਹੈ। ਹੈਲੋ ਹੈਲੋ ਹਾਂਜੀ ਹਾਂਜੀ ਕੌਣ ਬੋਲ ਰਹੇ ਜੀ? ਹਾਂਜੀ ਲਾਂਬਾ ਜੀ। ਜੀ ਮੈਂ ਬੋਲ ਰਿਹਾ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਰਵੀਰ ਸਿੰਘ ਹੋ ਰਿਹਾ ਯੂਨੀਵਰਸਿਟੀ ਤੋਂ। ਹਾਂਜੀ ਵੀਰ ਜੀ ਹੁਕਮ ਕਰੋ। ਅਗਨੀਵੇਸ਼ ਜੀ ਕੁਛ ਦੱਸ ਰਹੇ ਸੀ ਆਪਣਾ ਟੀਵੀ ਤੇ ਐਮਰਜੈਂਸੀ ਬਾਰੇ ਜੀ, ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਇੰਦਰਾ ਗਾਂਧੀ ਨੂੰ ਕਾਫੀ ਅੱਛੀ ਚੋਟ ਲੱਗੀ ਗਾਂਧੀ ਖਾਨਦਾਨ ਹੈਗਾ ਉੱਥੇ ਤੁਸੀਂ ਆਪਣਾ ਹਿੰਦੂਆਂ ਦੀ ਕੋਈ ਇੰਪਰੂਵਮੈਂਟ ਨਹੀਂ ਕਰ ਸਕਦੇ। ਇਹਨਾਂ ਨੇ ਸਿਰਫ ਇੱਕੋ ਹੀ ਦੇਖਿਆ ਹੈਗਾ ਕਿ ਮਿਨੋਰਟੀ ਵੋਟ ਮੁਸਲਮਾਨ ਦੀ ਲੈ ਕੇ ਬਸ ਉਹਨਾਂ ਨੂੰ ਜਿਸ ਤਰ੍ਹਾਂ ਮਰਜ਼ੀ ਚੁੱਕੋ, ਚਾਹੇ ਮਿਨੋਰਟੀ ਹੋਈ ਉਹਨਾਂ ਦੀ ਉਹ ਪਿੱਛੇ ਗਿਣਤੀ ਵੀ ਕਰਾਈ ਸੀ ਉਹਨਾਂ ਨੇ, ਗਿਣਤੀ ਕਰਾਈ ਕੇ ਮਿਨੋਰਟੀ ਉਹਦੀ ਕਿਸ ਤਰ੍ਹਾਂ ਇਕੋਨੋਮਿਕਲੀ ਕਿਸ ਤਰ੍ਹਾਂ ਹੈਗੇ ਵੋ ਹੈਗੇ ਵੋ ਹੈਗੇ, ਜ਼ਿਆਦਾਤਰ ਇੰਡੀਆ 'ਚ ਆਬਾਦੀ 20 ਕਰੋੜ ਹੈਗੀ ਜੀ ਜੀ ਜੀ। ਉਸਦੇ ਬਾਵਜੂਦ ਵੀ ਕਿਉਂਕਿ ਇਹ ਗਾਂਧੀ ਖਾਨ ਦਾ ਖੁਦ ਇਹ ਆਪਣੇ ਆਪ ਨੂੰ ਹਿੰਦੂ ਕਹਿੰਦਾ ਲੇਕਿਨ ਹਿੰਦੂ ਨਹੀਂ ਹੈਗੇ। ਚਲੋ ਬਹੁਤ ਬਹੁਤ ਹੈਲੋ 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 ਤੁਹਾਡੀਆਂ
ਹੈਲੋ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਕੌਣ ਬੋਲ ਰਹੇ ਵਧੀਆ ਪ੍ਰੋਗਰਾਮ ਮੁੱਦਾ ਤੁਸੀਂ ਦੇ ਰਹੇ ਹੋ ਕੌਣ ਬੋਲ ਰਹੇ ਜੀ ਮੈਂ ਅਮਰੀਕ ਸਿੰਘ ਬੋਲ ਰਿਹਾ ਜੀ ਸ਼ਿਕਾਗੋ USA ਤੋਂ ਹਾਂਜੀ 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 ਜੀ ਹਾਂ ਮੇਰੇ ਇੱਕ ਬੜੀ ਵੱਡੀ ਮਨ ਦੇ ਵਿੱਚ ਚੱਲ ਰਹੀ ਕਈ ਸਾਲਾਂ ਤੋਂ ਜੀ ਜਿਸ ਤਰ੍ਹਾਂ ਅਮਰੀਕਾ 'ਚ ਪ੍ਰੈਜ਼ੀਡੈਂਟ ਏ ਔਰ ਗਵਰਨਰ ਨੇ ਇਲੈਕਟਿਡ ਜੀ ਆਪਣੇ ਉੱਥੇ ਪ੍ਰਾਈਮ ਮਿਨਿਸਟਰ ਤੇ ਚੀਫ ਮਿਨਿਸਟਰ ਇਲੈਕਟਿਡ ਨੇ ਨਹੀਂ ਸਾਰੇ ਇਲੈਕਟਿਡ ਹੈ ਜੀ ਨਹੀਂ ਨਹੀਂ ਪ੍ਰਾਈਮ ਮਿਨਿਸਟਰ ਤੇ ਚੀਫ ਮਿਨਿਸਟਰ ਇਲੈਕਟਿਡ ਨੇ ਲੋਕਾਂ ਵੱਲੋਂ ਹਾਂਜੀ ਹਾਂਜੀ ਲੇਕਿਨ ਗਵਰਨਰ ਤੇ ਪ੍ਰੈਜ਼ੀਡੈਂਟ ਏ ਜੀ ਇੱਥੇ ਕੋਈ ਚੀਜ਼ ਏ ਇਲੈਕਟਿਡ ਲੋਕਾਂ ਦਾ ਜੀ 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 ਇਹ ਜਿਹੜਾ ਆਪਣੇ ਪ੍ਰੈਜ਼ੀਡੈਂਟ ਤੇ ਗਵਰਨਰ ਜਿਹੜੇ ਨੇ ਜੀ ਉਹ ਉੱਥੇ ਮਤਲਬ ਕਿ ਕਿਉਂ ਨੇ ਇੰਨਾ ਖਰਚਾ ਬਹੁਤ ਜ਼ਿਆਦਾ ਸਮਝ ਗਏ ਨਾ ਤੁਸੀਂ ਗੱਲ ਮੈਂ ਸਮਝ ਗਿਆ ਜੀ ਬਿਲਕੁਲ ਬਿਲਕੁਲ ਇਹ ਅੰਨਾ ਹਜ਼ਾਰੇ ਸਾਹਿਬ ਦੇ ਆਪਣੇ ਜਿਹੜੇ ਅਗਨੀਵੇਸ਼ ਇੰਨੇ ਸਿਆਣੇ ਸਿਆਣੇ ਬੰਦੇ ਨੇ ਉਹਨਾਂ ਦਾ ਬਹੁਤ ਖਰਚਾ ਵਾਈਟ ਐਲੀਫੈਂਟ ਨੇ ਮੈਂ ਕਹਾਂਗਾ ਜੀ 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 ਪੂਰ ਬਣਾਈ ਜਾਂਦੇ ਨੇ ਅੰਨੇ ਵਾਹ ਖਰਚੇ ਪੈਸੇ ਇੰਨੇ ਵੱਡੇ ਵੱਡੇ ਰਾਸ਼ਟਰਪਤੀ ਭਵਨ ਟੂਰ ਦੌਰੇ ਇੰਨਾ ਖਰਚਾ ਕਿ ਅਰਬਾਂ ਚ ਆ ਜਾਂਦਾ ਜੀ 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 ਮਿਹਰਬਾਨੀ ਕਰਕੇ ਇਹ ਤੁਸੀਂ ਇਹ ਕੋਈ ਐਸਾ ਪੁਆਇੰਟ ਉਹਨਾਂ ਨੂੰ ਦਿਓ ਮੈਂ ਈਮੇਲ ਵੀ ਨੋਟ ਕਰ ਲਈ ਤੁਹਾਡਾ ਸੁਨੇਹਾ ਪਹੁੰਚ ਗਿਆ ਹੋਣਾ ਚਾਹੀਦਾ ਸਿਰਫ ਇਲੈਕਟਿਡ ਪ੍ਰਾਈਮ ਮਿਨਿਸਟਰ ਤੇ ਚੀਫ ਮਿਨਿਸਟਰ ਦੈਟਸ ਆਲ ਠੀਕ ਹੈ ਤੁਹਾਡਾ ਸੁਨੇਹਾ ਜਿਹੜਾ ਹੈ ਨਾ ਜੀ ਬਹੁਤ ਸਾਰਥਕ ਹੈ ਔਰ ਉੱਥੇ ਆਵਾਜ਼ ਤੁਹਾਡੀ ਪਹੁੰਚ ਗਈ ਔਰ ਇਹ ਜ਼ਰੂਰ ਉੱਥੇ ਤੱਕ ਜ਼ਰੂਰ ਆਪਣਾ ਦੇਖਣਗੇ ਕੀ ਕਰ ਸਕਦੇ ਹੈਲੋ ਹੈਲੋ ਹਾਂਜੀ ਭਾਅ ਜੀ ਕੌਣ ਬੋਲ ਰਹੇ ਭਾਅ ਜੀ ਤੁਸੀਂ ਹਾਂਜੀ ਤੁਸੀਂ ਦੱਸੋ ਕੌਣ ਬੋਲ ਰਹੇ ਹੋ ਫੋਨ ਤੁਸੀਂ ਕੀਤਾ ਹੈ ਮੈਂ ਤੇ ਪ੍ਰੋਗਰਾਮ ਦੇ ਰਿਹਾ ਹਾਂ ਤੁਸੀਂ ਪ੍ਰੋਗਰਾਮ ਦੇ ਰਹੇ ਹੋ ਤੁਸੀਂ ਇੱਕ ਮਿੰਟ ਪਹਿਲਾਂ ਵੀ ਟੈਲੀਫੋਨ ਮੈਂ ਕੀਤਾ ਮੈਂ ਗੱਲ ਕਰਦਾ ਤੁਸੀਂ ਇਹ ਟੈਲੀਫੋਨ ਕੱਟ ਕਮਿਸ਼ਨ ਮੈਂ ਕਿਉਂ ਕੱਟਾਂਗਾ ਭਾਈ ਸਾਹਿਬ ਬੋਲੋ ਕੀ ਕਹਿਣਾ ਚਾਹੁੰਦੇ ਹੋ ਪ੍ਰੋਗਰਾਮ ਦੇ ਵਿੱਚ ਕੀ ਤੁਹਾਡਾ ਕੀ ਸੁਨੇਹਾ ਹੈ ਪਹਿਲੇ ਕਹਿਤਾ ਮੈਂ ਹੁਣ ਕੀ ਦੱਸਾਂ ਤੁਹਾਨੂੰ ਚਲੋ ਨਾ ਦੱਸੋ ਤੁਹਾਡੀ ਇੱਛਾ ਮੈਂ ਹੁਣ ਕੀ ਕਰ ਸਕਦਾ ਹੈਲੋ ਹਾਂਜੀ ਹਾਂਜੀ ਕੌਣ ਬੋਲ ਰਹੇ ਜੀ ਹਾਂਜੀ ਮੈਂ ਗੁਰਦਿਆਲ ਬੋਲ ਰਿਹਾ ਜੀ ਹਾਂਜੀ ਦੱਸੋ ਹਾਂਜੀ ਹੁਕਮ ਕਰੋ ਗੁਰਦਿਆਲ ਜੀ ਮੈਂ ਗੁਰਦਿਆਲ ਸਿੰਘ ਬੋਲ ਰਿਹਾ ਜੀ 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 ਹੁਕਮ ਕਰੋ ਗੁਰਦਿਆਲ ਸਿੰਘ ਜੀ ਹਾਂਜੀ ਮੈਂ ਜੀ ਤੁਹਾਨੂੰ ਤੁਸੀਂ ਬਿੱਲ ਬਾਰੇ ਦੱਸ ਰਹੇ ਹਾਂ ਜੀ ਇਹ ਹੈ ਤਾਂ ਬਹੁਤ ਚੰਗੀ ਗੱਲ ਆ ਪਰ ਅਸੀਂ ਜੀ ਹਮੇਸ਼ਾ ਇੱਕੋ ਹੀ ਸੋਚਦੇ ਹਾਂ ਕਿ ਪ੍ਰਾਈਮ ਮਿਨਿਸਟਰ ਨੂੰ ਜਿਹੜਾ ਉਹਨਾਂ ਲਿਆਉਣ ਬਾਰੇ ਗੱਲ ਕਹੀ ਆ ਉਹ ਕੋਈ ਇੱਡੀ ਚੰਗੀ ਗੱਲ ਨਹੀਂ ਹੈ ਉਹ ਤਾਂ ਆਪੋਜੀਸ਼ਨ ਦਾ ਰੋਲ ਹੀ ਨਿਭਾ ਰਹੇ ਆ ਪ੍ਰਾਈਮ ਮਿਨਿਸਟਰ ਨੂੰ ਲਿਆਉਣ ਦਾ ਆਪਣਾ ਕੋਈ ਵਿੱਚ ਮੀਨ ਨਹੀਂ ਹੈਗਾ ਇਸ ਵੇਲੇ ਦੇ ਨਾ ਪ੍ਰਾਈਮ ਮਿਨਿਸਟਰ ਕੁਛ ਕਰ ਹੀ ਸਕਦਾ ਇਹਦੇ ਬਾਰੇ ਜੀ ਠੀਕ ਹੈ ਠੀਕ ਹੈ ਜੀ ਠੀਕ ਹੈ ਚਲੋ ਇਹ ਤਾਂ ਮੈਂ ਤੁਹਾਨੂੰ ਵਿਚਾਰ ਦੇਣਾ ਪਹਿਲਾਂ ਬਸ ਪ੍ਰੋਗਰਾਮ ਸਾਨੂੰ ਸਮੇਂ ਦੀ ਘਾਟ ਕਰਕੇ ਇੱਥੇ ਹੀ ਸਮਾਪਤ ਕਰਨਾ ਪੈਣਾ ਫਿਰ ਵੀ ਤੁਹਾਡੇ ਵਿਚਾਰ ਕੀਮਤੀ ਹਨ ਉਹ ਅਹਿਮੀਅਤ ਰੱਖਦੇ ਹਨ ਤੁਸੀਂ ਸਾਨੂੰ ਈਮੇਲ ਜ਼ਰੂਰ ਕਰੋ info@justpunjabi.com ਜਾਂ lamba@justpunjabi.com ਦੇ ਉੱਤੇ ਤਾਂ ਕਿ ਅਸੀਂ ਉਹਨਾਂ ਦੇ ਮੁਤਾਬਕ ਅਗਲੀ ਕਾਰਵਾਈ ਕਰ ਸਕੀਏ ਔਰ ਤੁਹਾਡੇ ਨਾਲ ਉਹਨਾਂ ਵਿਚਾਰਾਂ ਦੀ ਰੋਸ਼ਨੀ ਦੇ ਵਿੱਚ ਆਪਣੇ ਪ੍ਰੋਗਰਾਮ ਲਿਆ ਸਕੀਏ ਇੱਕ ਪ੍ਰੋਗਰਾਮ ਹੋਰ ਲੈ ਕੇ ਕੱਲ੍ਹ ਸ਼ਾਮ ਨੂੰ 8:30 ਈਸਟਰਨ ਟਾਈਮ ਮੁੜ ਹਾਜ਼ਰ ਹੋਵਾਂਗੇ ਤਦ ਤੱਕ ਇਜਾਜ਼ਤ ਦਿਓ ਬਹੁਤ ਬਹੁਤ ਧੰਨਵਾਦ ਸ਼ੁਕਰੀਆ